اچھا ویکھے یا نہ ویکھے بوے یار دے تے مرنا ہے کیوں مرنا ہے؟ ایک روایت عرض کراں، توجہ ہے، سبحان اللہ۔ بنی اسرائیل دے اندر سرفراز بھائی ایک شخص ہویا، اس نے 70 سال رب دی عبادت کی تھی، سبحان اللہ سبحان اللہ، 70 سال بھائی، 70 برس وہ غاراں چ بیٹھا رہے یا اللہ اللہ کریندا رہے، جس روز 70 سال پورے ہوئے نا، رب کائنات نے حضرت موسیٰ کلیم نو فرمایا، پیارے کلیم فلاں جنگل دے نکر تے ایک بندہ میرا بیٹھا ہی، 70 سال انہوں ہو گئے مینو سجدے کریں دیا، تو انہوں میرا ایک پیغام دیا، بس کتا میرے مولا حکم کر، میں وہی نا فرمایا جو انہوں آنکھ جنہوں سجدہ کیتا ہی نا، سجدے کیتے نہیں 70 سال، وہ آدھا پیا سانو تیرا ایک سجدہ ہی قبول نہیں، اللہ اللہ، ہوئے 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 ہوئے، سانو تیرا ایک سجدہ ہی قبول نہیں۔ حضرت موسیٰ عرض کرتے ہیں، یا باری تعالیٰ ایڈا بارا سنے یا میں لائے کیویں جاواں، ایک بندے دی 70 سال دی محنت تے پانی پھیرن جاونا ہے، میں انہوں کیویں آکھ دسیساں، سبحان اللہ، اے بارا سنے یا میں کیویں لے جاواں؟ رب کائنات نے فرمایا، عبادت ہی میری کریندا بیٹھا ہے، بندہ ہی میرا ہے، سنے یا ہی میرا ہے، تو جا کے دے، اللہ اللہ سبحان اللہ، ذرا سبحان اللہ، عرض کیتا جا باری تعالیٰ میں کون ہویا نہ کرن والا، لیکن میں عرض کرے نہ مہربانی کر، جی سبحان اللہ، جا حضرت موسیٰ عرض کیتا جا باری تعالیٰ تیری بھی سمجھ نہیں آمدی بھائی، ایک دن میں گھروں ٹریا، جی دور تے آواں پیا تین ملن، او بیٹا کی مسئلہ تینوں، کی مسئلہ کی مسئلہ بھائی، نو کیا نشو دن، جی سبحان اللہ، حضرت موسیٰ کلیم عرض کیتا یا باری تعالیٰ ایک دن میں گھروں ٹریا، یہ ایڈی وڈی گل ہے جڑی تو لکائی بیٹھا، وہ تو میں نہیں پتہ لگا تھا کیا آکھیا، حضرت موسیٰ کلیم عرض کیتا یا باری تعالیٰ میں گھروں ٹریا، توجہ ہے، دور دے رندا پیا ہاں موں تینوں ملن کان، راہ دے وچ عیالی بیٹھا ہی ایک بیڈا بکریاں والا چرواہا، جی او بیٹھا کے تو کلا ہے، تو اللہ ہے تو کلا ہے، نہ تین کسے جایا ہے نہ تو کسے نو جایا ہے، تیری ماں کا ہی نہیں، تیرا پیو ہی کوئی نہیں، نہ کو تیرا بہن نہ کو تیرے بھرا، تو کلا ہے، تیری ماں ہی کا ہی نہیں، مرتین تا نوائی ہی کہنا اسے، تینوں نوایا کہنا سی، تینوں کگھی کہنا کیتی ہو سی، تینوں سرما ہی کہنا پایا ہو سی، میرے کولا میں تے نویساں، میں تینوں تیل لے ساں، میں تینوں کنگھی کر ساں، تینوں سرمے سلائیاں کر ساں، میں تینوں نوے کپڑے پوائی ساں، تو کلا ہے، تیرا ہور کوئی بھی نہیں، اللہ اللہ۔ حضرت موسیٰ عرض کیتا میرے مولا میں وہ دیئے گل سنی تو میں انہوں جڑک چھوڑے، میں کہا چپ کر رہا کہیں دے بارے کے بیٹھا نا، اگنا من تو پا کے، تیلا شیلا تو پا کے، کھاون پیون تو پا کے، تو کہیں دے بارے کے بیٹھا نا، چپ کر، میں انہوں جڑک چھوڑیا، تو او میرا جلال ویکھ کے سہم گیا، عیالی ڈر گیا تو چپ کر گیا، بھائی نبی من مریندا، وہ چپ کر گیا، میں آیا تور تے، جہاں میں جتی پیچھا لائی تے مقدس وادی وچ رکھیا، قدم تے رابطہ ملایا، اللہ جی سبحان اللہ، تے تو رابطے تو پہلے میں نو آکھیا کہ موسیٰ تینوں گلے آئے بجڑے رٹھے ہوئے انہاں نو منا، تے جڑا میرے نیڑے آیا بیٹھا ہے تے او نو دور کر کے آ گیا، اچھی بول دے ذرا سبحان اللہ۔ مرشد اقبال مولانا روم صاحب مثنوی شریف مولانا روم آدن، وہ اللہ تعالیٰ دے اس قول دی ترجمانی کر دے پین فارسی وچ، مولانا روم آدن کہ رب کائنات نے فرمایا تو برائے وصل کردہ نام دی، میں برائے فصل کردہ نام دی، تین واقعہ ہے جڑے پھٹے ہوئے انہاں نو میرے نیڑے کر، تو چنگا رہ گیا ہے بے جڑا میرے نیڑے آیا بیٹھا ہے اور انہوں دور کر کے آ گیا ہے، اچھی بول دے ذرا سبحان اللہ، تو اے میں واقعہ ہی میرے مولا انہاں پچھلیاں پیراں تے ہٹ، بیک فوٹو تے اس بندے نو آکھ بھئی جیویں گلاں کریندا بیٹھے اونیاں کرے، اچھی بول دے ذرا سبحان اللہ، چونکہ انہوں جتنا پتا ہے اتنا کہنا بیٹھا، وہ محبت اظہار تا کر رہی ہے نا، جڑا کچھ جاندا ہے اظہار تا محبت تا کر رہی ہے، تے کر انج رہی ہے جتنا ہوندا علم ہے رب نو پیار ہے، فرمایا جا انہوں آکھ انہی آکھے، حضرت موسیٰ پچھا بھنے آگے آلی نو آکھے بڑا جلدی کر جیویں آدھا بیٹھا انہی آکھے،
ਉਹ ਅਰਜ਼ ਕਰਦਾ ਪਿਆਰੇ ਕਲੀਮ ਪੰਜ ਮਿੰਟ ਪਹਿਲੇ ਮੇਰੇ ਜੜੇ ਛੱਡਿਆ ਨੇ ਛੱਡ ਛੋੜਿਆ ਨੇ ਉਹਨਾਂ ਦੇ ਉਹਨੇ ਆਖ ਫਰਮਾਇਆ ਤੂੰ ਉਹਨੇ ਨਾ ਆਖਿਆ ਤਾਂ ਪਰਦਾ ਨਹੀਂ ਪਿਆ ਹਟਦਾ ਰੱਬ ਤਾਂ ਨਹੀਂ ਪਿਆਉਂਦਾ ਉਹ ਨਰ ਦਾ ਰਾਜ਼ੀ ਨਹੀਂ ਪਿਆਉਂਦਾ ਤੂੰ ਉਹਨੇ ਆਖ ਉਹ ਮਲੂਨੇ ਆਖਣ ਹੋ ਗਿਆ ਹਜ਼ਰਤ ਮੂਸਾ ਹੱਟੇ ਤੇ ਫਰਮਾਇਆ ਹੁਣ ਗੱਲ ਹੋਈ ਨਾ ਉੱਚੀ ਬੋਲਦਾ ਸਰ ਸੁਭਾਨ ਅੱਲਾ ਹਜ਼ਰਤ ਮੂਸਾ ਕਲੀਮ ਨੇ ਅਰਜ਼ ਕੀਤਾ ਮੇਰੇ ਮੌਲਾ ਕਦੀ ਤੂੰ ਇੰਨਾ ਨਾ ਵੀ ਜਿਹੜਾ ਪੁੱਠੀਆਂ ਗੱਲਾਂ ਬੈਠਾ ਕਰਦਾ ਹੈ ਤੂੰ ਉਹ ਸਿੱਧੀਆਂ ਗਿਣ ਛੋੜੀਆਂ ਜਿਹੜਾ ਤੇਰੀ ਸਾਧ ਦੇ ਬਾਰੇ ਪੁੱਠਾ ਬੈਠਾ ਸੋਚਦਾ ਹੈ ਤੂੰ ਉਹਨੂੰ ਸਿੱਧਾ ਗਿਣ ਛੋੜਿਆ ਤੇ ਉਦੋਂ ਹੁਣ ਆਉਣਾ 70 ਸਾਲ ਇੱਕ ਬੰਦਾ ਸਿੱਧੀ ਇਬਾਦਤ ਬੈਠਾ ਕਰਦਾ ਮੈਨੂੰ ਆਉਣਾ ਜਾ ਉਹਨੂੰ ਆਖ ਵੀ ਤੇਰਾ ਇੱਕ ਸਜਦਾ ਹੀ ਕਬੂਲ ਨੇ ਮੈਂ 12 ਸਾਲਿਆ ਕਿਵੇਂ ਦੇ ਫਰਮਾਇਆ ਉਹ ਵੀ ਮੇਰਾ ਹੈ ਤੇ ਇਹ ਵੀ ਮੇਰਾ ਹੈ ਤੇਰਾ ਕੰਮ ਹੈ ਪੈਗਾਮ ਦੇਣਾ ਜਾ ਉਹਨੂੰ ਆਖ ਹਜ਼ਰਤ ਮੂਸਾ ਕਲੀਮ ਫਰਮਾਉਂਦੇ ਮੈਂ ਬਾਹਰੇ ਜਿਹਾ ਪੈਰਾਂ ਨਾਲ ਆਖ ਗਿਆ ਮੈਂ ਬੰਦਾ ਸੋਧਿਆ ਉਹਦੇ ਟਿਕਾਣੇ 'ਤੇ ਮੈਂ ਪੜ ਗਿਆ ਮੈਂ ਉਹਨੂੰ ਬਾਹਰੇ ਜਿਹਾ ਲਫਜ਼ਾਂ ਨਾਲ ਆਖਿਆ ਵੀ ਰੱਬ ਦੇ ਬੰਦੇ ਆ ਗੱਲ ਕਰਨੀ ਪਾਉਂਦੀ ਹੈ ਅਤੇ ਮੇਰੀ ਤਬੀਅਤ ਗਵਾਰਾ ਵੀ ਨਹੀਂ ਕਰ ਰਹੀ ਲੇਕਿਨ ਡਾਢੇ ਦਾ ਸੁਨੇਹਾ ਤਾਂ ਦੇਵਣਾ ਜਿਹਨੂੰ ਸਜਦੇ ਬੈਠਾ ਕਰੇ ਨਾ 70 ਸਾਲ ਹੋ ਗਏ ਨਹੀਂ ਉਹ ਆਦਾ ਪੀਆ ਹੀ ਮੈਨੂੰ ਤੇਰਾ ਇੱਕ ਸਜਦਾ ਹੀ ਕਬੂਲ ਨਹੀਂ ਮੈਨੂੰ ਤੇਰਾ ਇੱਕ ਸਜਦਾ ਹੀ ਕਬੂਲ ਨਹੀਂ ਉਸ ਬੰਦੇ ਜਿਸ ਵੇਲੇ ਗੱਲ ਸੁਣੀ ਨਾ ਤੇ ਚੰਗਾ ਖੜਾਕਾ ਮਾਰ ਕੇ ਹੱਸਿਆ ਕਹਿਕਾ ਲਾ ਕੇ ਹੱਸਿਆ ਜਿਸ ਲਈ ਉਹ ਚੰਗਾ ਕਹਿਕਾ ਲਾ ਕੇ ਹੱਸਿਆ ਨਾ ਤੇ ਹਜ਼ਰਤ ਮੂਸਾ ਕਲੀਮ ਬੜੇ ਹੈਰਾਨ ਹੋਏ ਬਈ ਇਹਨੂੰ ਮੈਂ ਐਡਾ ਭਾਰਾ ਸੁਨੇਹਾ ਦਿੱਤਾ ਹੈ ਇਹਦਾ ਹੱਕ ਬਣਦਾ ਹੀ ਇਹ ਸਫੇ ਮਾਤਾ ਵਿਛਾ ਕੇ ਬਹਿ ਜਾਵੇ ਇਹ ਨੀਵੀਂ ਪਾ ਕੇ ਬਹਿ ਜਾਂਦਾ ਇਹ ਕਮਲਾ ਹੱਸਦਾ ਜਿਸ ਹਜ਼ਰਤ ਮੂਸਾ ਇਹ ਸੋਚਿਆ ਨਾ ਉਹ ਬੰਦਾ ਉੱਠੀ ਖੜਾ ਤੇ ਨੱਚਣ ਹੋ ਗਿਆ ਉਸ ਆਖਿਆ ਬਈ ਬੱਲੇ ਬੱਲੇ ਹੋ ਗਏ ਬੜੇ ਮਜ਼ੇ ਹੋ ਗਏ ਨਹੀਂ ਕਬੂਲ ਤੈਨੂੰ ਇੱਕ ਸਜਦਾ ਬਾਹਰ ਆਇਆ ਸਾਨੂੰ ਬੱਲੇ ਬੱਲੇ ਸਾਡੀ ਖੁਸ਼ੀ ਤੋਂ ਨੱਚਣ ਹੋ ਗਿਆ ਹਜ਼ਰਤ ਮੂਸਾ ਕਲੀਮ ਫਰਮਾਇਆ ਖਮਲਿਆ ਤੇ ਤੇਰੇ ਐਡਾ 12 ਸੁਨੇਹਾ ਲੈ ਜਾਂਦਾ ਤੂੰ ਬਜਾਏ ਰੋਵਣ ਤੇ ਹੱਸੀ ਜਾਂਦਾ ਮੁੜ ਨੱਚੀ ਜਾਂਦਾ ਉੱਚੀ ਬੋਲਦਾ ਸਰ ਸੁਭਾਨ ਅੱਲਾ ਹਜ਼ਰਤ ਮੂਸਾ ਨੇ ਫਰਮਾਇਆ ਤੂੰ ਹੱਸਣਾ ਤੂੰ ਨੱਚਣਾ ਤੇ ਹੱਸਣ ਦੀ ਵਜ੍ਹਾ ਕੇ ਅਰਜ਼ ਕੀਤਾ ਪਿਆਰੇ ਕਲੀਮ ਹੱਸਦਾ ਇਸ ਗੱਲੋਂ ਆ ਹੱਸਦਾ ਇਸ ਗੱਲੋਂ ਆ ਕਿ ਮੈਨੂੰ ਇਸ ਗੱਲ ਨਾਲ ਗਰਜ਼ ਕਾਈ ਨਹੀਂ ਬਈ ਕਬੂਲ ਹੈ ਸੁ ਜਾਂ ਨਹੀਂ ਉੱਚੀ ਬੋਲਦਾ ਸਰ ਸੁਭਾਨ ਅੱਲਾ ਇਸ ਗੱਲ ਨਾਲ ਮੈਨੂੰ ਗਰਜ਼ ਕਾਈ ਨਹੀਂ ਕਬੂਲ ਹੈ ਸੁ ਕਿ ਨਹੀਂ ਹੱਸਦਾ ਤਾਂ ਵੀ ਕਰੇ ਠੀਕ ਨਾ ਕਰੇ ਠੀਕ ਅਸਾਂ ਉਸੇ ਦੀ ਕਰਨੀ ਹੈ ਤੇ ਫਰਮਾਇਆ ਨੱਚਦਾ ਕਿਉਂ ਮੈਂ ਆਖੇ ਨੱਚਦਾ ਇਸ ਗੱਲੋਂ ਆ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਮੈਂ ਉਹਦੀ ਗੇਂਗ ਨੱਚਦਾ ਹਾਂ ਉਸ ਮੈਨੂੰ ਆਪਣੀ ਕਿਸੇ ਗੇੜ ਚ ਰੱਖੀ ਹੋ ਜਾਂਦਾ ਹੈ ਨਾ ਉਹ ਇੱਕ ਉਰਦੂ ਦਾ ਸ਼ਾਇਰ ਆਪਣੇ ਮਜ਼ਾ ਸੀ ਮਹਿਬੂਬ ਨੂੰ ਆਦਾ ਅੱਕੇ ਕੀਜੀਏ ਹਮਾਰੇ ਸਾਥ ਅਦਾਵਤ ਹੀ ਕਿਉਂ ਨਾ ਹੋ ਮਜ਼ਾ ਸੀ ਮੁਹਿੱਬ ਆਪਣੇ ਮਜ਼ਾ ਸੀ ਮਹਿਬੂਬ ਨੂੰ ਆਦਾ ਕਿ ਮੇਰੇ ਨਾਲ ਦੋਸਤੀ ਨੂੰ ਰੱਖ ਸਕਦਾ ਤਾਂ ਚਲੋ ਦੁਸ਼ਮਣੀ ਰੱਖ ਲੈ ਕਿਉਂਕਿ ਦੁਸ਼ਮਣੀ ਚ ਤਾਂ ਇੱਕ ਤਾਲੁਕ ਹੁੰਦਾ ਹੈ ਨਾ ਦੁਸ਼ਮਣੀ ਤਾਲੁਕ ਹੁੰਦਾ ਕੋਈ ਨਹੀਂ ਹੁੰਦਾ ਹੁੰਦਾ ਆਖਰ ਕਾਈ ਤਾਲੁਕ ਹੈ ਤਾਂ ਦੁਸ਼ਮਣੀ ਹੁੰਦੀ ਦੁਸ਼ਮਣੀ ਰੱਖ ਲੈ ਬਈ ਦੁਸ਼ਮਣੀ ਦੇ ਵਿੱਚ ਹੀ ਤਾਂ ਬੰਦਾ ਚਲੋ ਦੂ ਬਦੂ ਆ ਕੇ ਗੱਲ ਤਾਂ ਲੈਂਦਾ ਦਿੰਦਾ ਭਾਵੇਂ ਮੈਨੂੰ ਜੋ ਆਖਸੇ ਮੇਰੇ ਸਾਹਮਣੇ ਤਾਂ ਹੱਸੇ ਹੁਣ ਆ ਬੰਦਾ ਦਾ ਪਿਆਰੇ ਕਲੀਮ ਨੱਚਦਾ ਇਸ ਗੱਲੋਂ ਆ ਇਸ ਗੱਲ ਦੀ ਖੁਸ਼ੀ ਹੈ ਮੈਨੂੰ ਕਬੂਲ ਕਰੇ ਜਾਂ ਨਾ ਕਰੇ ਮੈਂ ਉਹਦੀ ਗੇਂਗ ਨੱਚਦਾ ਹਾਂ ਜਿਸ ਲਈ ਉਸ ਬੰਦੇ ਇਹ ਜਜ਼ਬਾ ਵਿਖਾਇਆ ਨਾ ਰੱਬੇ ਕਾਇਨਾਤ ਨੇ ਫਰਮਾਇਆ ਮੂਸਾ ਕਲੀਮ ਇਸ ਬੰਦੇ ਨੂੰ ਆਖ ਜੋ ਰੱਬ ਪਿਆਦਾ ਹੀ ਜਿਸ ਜੰਨਤ ਚ ਮੂਸਾ ਰਾਸ ਸੀ ਉਸ ਜੰਨਤ ਚ ਤੋਂ ਰਾਣਾ ਖਾਜਾ ਗੁਲਾਮ ਫਰੀਦ ਬੂਵੇ ਯਾਰ ਤੇ ਮਰੀਏ ਉਹ ਵੇਖੇ ਜਾਂ ਨਾ ਵੇਖੇ ਯਾਰ ਵੇਖੇ ਜਾਂ ਨਾ ਵੇਖੇ ਮਰਨਾ ਯਾਰ ਤੇ ਬੂਵੇ ਤੇ ਹੈ ਔਰ ਮੈਂ ਦੋਨਾਂ ਬਜ਼ੁਰਗੋ ਜੇ ਯਾਰ ਵੇਖੇ ਮੁੜ ਵੇਖ ਕੇ ਦੱਸੇ ਕਿ ਮੈਂ ਤੇਰੇ ਵੇਖਣ ਦੇ ਵਿੱਚ ਵੇਖਿਆ ਉਸ ਯਾਰ ਦੀ ਤਾਰੀਫ ਦੀ ਕਈ ਹੱਦ ਹੋਰ ਸੀ ਕਦ ਨਰਾ ਤਕੱਲਬ ਵਜਹ ਕਾ ਫਿ ਸਮਾ ਜਿਸ ਨੇ ਚਿਹਰਾ ਜ਼ੇਬਾ ਚਾ ਕੇ ਤੁਸੀਂ ਅਸਮਾਨਾਂ ਦੇ ਵੇਖਿਆ ਤੁਹਾਡੇ ਵੇਖਣ ਦੇ ਵਿੱਚ ਅਸਾਂ ਹੀ ਵੇਖਿਆ ਇਹ ਰੱਬ ਹੀ ਆ ਤਾਰੀਫ ਕਰਨ ਦਾ ਯਾਰ ਖਲੋਵੇ ਤਾਂ ਤਾਰੀਫ ਬਵੇ ਤਾਂ ਤਾਰੀਫ ਸੁਰਮਾ ਪਾਏ ਤਾਂ ਤਾਰੀਫ ਕੱਪੜੇ ਪਾਏ ਤਾਂ ਤਾਰੀਫ ਕਾਲੀ ਚਾਦਰ ਕਰੇ ਤਾਂ ਤਾਰੀਫ ਕਰੇਂਦਾ ਜੇ ਚਿੱਟੀ ਦਾੜੀਆਂ ਲਈ ਚੱਕਰੇ ਤਾਂ ਤਾਰੀਫ ਕਰੇਂਦਾ ਜੇ ਬਯਾਤ ਲੈਣ ਬਹਿ ਜਾਵੇ ਤਾਂ ਤਾਰੀਫ ਕਰੇਂਦਾ ਜੇ ਮੱਕੇ ਚ ਟੋਲੇ ਤਾਂ ਤਾਰੀਫ ਕਰੇਂਦਾ ਗਾਰ ਚ ਵੜੇ
ਤਾਂ ਤਾਰੀਫ ਕਰਨ ਦਾ ਤਿੰਨ ਦਿਨ ਤੇ ਤਿੰਨ ਰਾਤੀ ਉੱਥੇ ਰਹਿ ਤਾਂ ਤਾਰੀਫ ਕਰਨ ਦਾ ਮਿਰਾਜ ਤੇ ਵੰਨੇ ਤਾਂ ਵੇਦਾ ਹੱਟੇ ਤਾਂ ਵੇਦਾ ਕੁਰਾਨ ਪੜ੍ਹੇ ਤਾਂ ਵੇਦਾ ہر ویلے ہر لمحہ ہر لحظہ ہر آن ہر گھڑی ہر اپنا پرایا ہر ویلے جی تعریف کرے محمد